हाँ जी दर्शकों, मुकाबला 4-1 दे फर्क दे नाल कैलगरी फ्लेम्स ने जित प्राप्त की एडमिंटन ऑयलर्स दे विरुद्ध। सो इत्थे बहुत ही जबरदस्त जिहड़ा मुकाबला सोच रहे सी सारे जाने भी होवेगा, इस दे विच एडमिंटन तो प्रदर्शन नहीं मिलिया, पर खास करके गोलचियां दे पक्षों ते विचार लैने भुपिंदर सिंह हुंदा, हरप्रीत पंधेर जी ते मैं तुहाडा होस्ट हरनारायण सिंह। ओमनी ते तुसीं देख रहे हो शेवरले वल्लों हॉकी नाइट इन कैनेडा पंजाबी दे विच। इस हार दा जिहड़ा दोष है भुपिंदर जी, ज़्यादा गोलची दे उत्ते सटना चाहिए या पूरी टीम दे उत्ते? असल विच पूरी मैनेजमेंट नूं सटना चाहिए, क्योंकि हुण 21 गेम्स हो गए आ, सिर्फ एक मैच तुसीं जित्तिया हैगा आ। तुसीं कई वारी किन्ने वारी तुसीं कह सकते भई गोली दा कसूर आ, डिफेंस दा कसूर आ, फॉरवर्ड्स दा कसूर आ, पूरी टीम दा कसूर आ, सारयां नूं पक्का पता आ भई असल दे विच प्रॉब्लम है की आ। है ही यही आ भई इस टीम दे खिडारी बिल्कुल चंगे नहीं हैगे, डिफेंस पक्षों एक बहुत ही कमज़ोर आ, गोली इन्हों को वधिया नहीं हैगा। ऑफ सीजन दौरान इस मैनेजमेंट टीम ने कख नहीं किया इस टीम नू वधिया बनाउण लई, तां जिन्ने भी हार हो रहे आ असल दा कसूर कैविन लो अते क्रैग मैकटाविश दा। कैलगरी दे पक्षों जे देखिया जाए, हरप्रीत जी तुहानूं किस तरह लगदा भी इस गेम नू किवें काबू इन्हां ने किया? जॉनी गुडरो नू ज़्यादा दाद देनी बनती है? बिल्कुल, चांस इन्ने ज़्यादा नहीं सके कैलगरी को, सो जिहड़े चांस सके उन्होंने गोल कर दिते, सो वधिया गल आ। पर आप कह नहीं सकते भी एक एकदम दोबारा गर्म होगी, क्योंकि एडमिंटन के खिलाफ मैच होया, सो जित चा चुके, पर उही गल हुई पहले 10 मिनटां च 3 गोल कर गए, तो उस तो बाद इन्होंने अपनी गेम थोड़ी डिफेंसिवली टाइट कर दिती, सो इदां ही जित गए। सो हुण दोबारा याद कराइए कि इस मुकाबले च होया की सी, शुरुआत दे विच ही कैलगरी ने हाथ उच्चा कर लिया, तो हुण पहले पीरियड दियां झलकियां तुहानूं दिखाउणे आ कि जो कोलबर्न सीगा जिने गोल बनाया, पॉल बायर्न पक लैके आ रहा सी, पॉल बायर्न दा पास बुड़ के कोलबर्न कोल आई पक, विक्टर फास ना अगे ना पिछे, पक हुण लभी नहीं, ते जो कोलबर्न भी हस पिया भी इह गोल किस तरह मिल गया। विक्टर फास दूजे पासे देख रहा, जस्टिन शोल्स कोलबर्न नूं देखी जा रहा सी, तां इसे कारण कोलबर्न ने कर दिता गोल जी। बिल्कुल जी, ते हुण 1-0 जित रहे सी कैलगरी फ्लेम्स, उस तो उपरंत फिर देखो जॉनी गुडरो उहनूं भी एडमिंटन दे भुलेखे कारण मौका मिल गया इत्थे। हाँ जी, इहदा दूसरा गोल सीगा, 7 गोल माफ करना 6 गोल 7 पीरियड दे विच, सो काफ़ी हैरानी की गल है, तो बहुत ही गर्म है इस वेले जॉनी गुडरो। सो इसका 11वां गोल इस सीजन, तो पहला इस गेम का, फिर जॉनी गुडरो का दूजा गोल इतने ब्रेक हुए थे। हाँ जी बिल्कुल जी, पक तो पूरा कंट्रोल नहीं किया, पर असल भुलेखे तो पा दिता विक्टर फास ने, तो विक्टर फास बेचारा कुछ ना कर सके, तो ऐसे कारण गोली नूं कढ़ना पिया, पर आ देखो किन्ना वधिया पास सी टीजे ब्रोडी दा, स्ट्रेच पास जो कि गुडरो नूं मिलिया, 12वां गोल। 3-0 जित रहे सी कैलगरी फ्लेम्स पहले 9 मिनटां दे विच ही, ते विक्टर फास नूं कढ़ के आ गया बेन स्क्रिविंस, ते फिर तीजे पीरियड बाद फास्ट फॉरवर्ड करते हां, जदों एडमिंटन दा गोल होया, जस्टिन शोल्स दा शॉट ते न्यूजन हॉपकिंस ने टिप किया, ते उस कारण शटआउट तोड़िया हिलर दा। हाँ जी, देखने नहीं बड़ा मिलिया, पर जो तुम खिडारी अपने नैट के सामने खड़े कर दें, विरोधी टीम के सामने खड़े कर दें, तो इदा के गोल हो सकते हैं जी। इतने देखो दोबारा किमें हॉपकिंस की स्केट के बज के पक चली गई सी, तो 4वां गोल कैलगरी का जो कि क्रिस ग्लेनक्रॉस को बहुत वधिया पास स्टेजन तो मिले, तो कोई कसर नहीं छड़ी। हाँ जी, जोर्डैनो ने डंप इन किया स्टेजन, पिछों बैकहैंड पास दिता, तो ग्लेनक्रॉस ने टॉप शेल्फ से पा दिता, वधिया पास मैच स्टेजन दा जी, कमाल ही कर दित्ती। सो इत्थे ग्लेनक्रॉस 4वां गोल, भावें गेम दा 7वां गोल तां जॉनी गुडरो नूं ही गया, क्योंकि उहदी ही ज़्यादा लोड सी जित प्राप्त करन वास्ते। एक चीज़ दी गलबात गेम दे विच जिक्र कर रहे सी हरप्रीत जी, तुसीं कहा भी धक्के दे विच वी भावें एडमिंटन हार रहे सी, भुपिंदर जी तुसीं वी जिक्र कीता सीगा भी हारन दे बावजूद कुछ ना कुछ तां एनर्जी जां जोश जां मतलब गेम दे विच वापस आउण वास्ते कुछ ना कुछ तां दिखाउण
ਪਰ ਧੱਕੇ ਸ਼ਾਹੀ ਦੇ ਮੁਤਾਬਕ ਐਡਮਿੰਟਨ ਦਾ ਕੰਮ ਵਾਲਾ ਹੀ ਢਿੱਲਾ ਸੀ, ਕੀ ਵਿਚਾਰ ਨੇ? ਹਾਂਜੀ, ਬਾਲਾ ਹੀ ਲੇਟ ਇਹਨਾਂ ਨੇ ਸ਼ੁਰੂ ਕੀਤਾ। ਮੇਰਾ ਖਿਆਲ ਅੱਧਾ ਤੀਜਾ ਪੀਰੀਅਡ ਲੰਘ ਚੁੱਕਾ ਸੀ, ਜਿੱਤ ਉਹੀ ਸਮੇਂ ਜਦੋਂ ਦੋ ਗੋਲ ਤਾਂ ਪਿੱਛਾ ਕਰ ਰਹੀ ਸੀ ਉਦੋਂ ਹੀ ਸ਼ੁਰੂ ਕਰ ਦੇਣਾ ਚਾਹੀਦਾ ਸੀ, ਜਾਂ ਕੋਈ ਕੋਚਿੰਗ ਦੇ ਨਾਲ ਟਾਈਮ ਆਊਟ ਲੈ ਲੈਂਦੇ, ਥੋੜ੍ਹੀ ਜਿਹੀ ਬਦਲਾਅ ਉਦੋਂ ਹੀ ਲਿਆਉਣੀ ਚਾਹੀਦੀ ਸੀ। ਸੋ ਕਾਫੀ ਲੇਟ ਇਹਨਾਂ ਨੇ ਆਪਣੀ ਜਿਹੜੀ ਸਟ੍ਰੈਟਜੀ ਸੀ ਲੈਣ ਦੀ ਟਰਾਈ ਕੀਤੀ। ਭੁਪਿੰਦਰ ਜੀ, ਕੈਲਗਰੀ ਦਾ ਕੰਮ ਦੁਬਾਰਾ ਸ਼ੁਰੂ ਹੋ ਗਿਆ, ਜਿੱਤਾਂ ਦੇ ਮੁਤਾਬਕ ਤੁਹਾਨੂੰ ਲੱਗਦਾ ਵੀ ਹੁਣ 8 ਗੇਮਾਂ ਲਗਾਤਾਰ ਹਾਰਨ ਤੋਂ ਬਾਅਦ 2 ਜਿੱਤ ਗਏ ਅਤੇ ਦੁਬਾਰਾ ਇਹ ਪਲੇਆਫ ਸਥਿਤੀ 'ਚ ਆ ਸਕਦੇ ਨੇ? ਹੁਣ ਆ ਤਾਂ ਸਕਦੇ ਆ, ਪਰ ਜਿੱਦਾਂ ਹਰਪ੍ਰੀਤ ਜੀ ਨੇ ਜ਼ਿਕਰ ਕੀਤਾ, ਐਡਮਿੰਟਨ ਦੇ ਮੁਕਾਬਲੇ ਉਹਨਾਂ ਨੇ ਮੁਕਾਬਲਾ ਲੜਿਆ ਅੱਜ, ਸੋ ਉਹਦੇ ਬਾਰੇ ਅਸੀਂ ਬਾਹਲਾ ਕੁਛ ਕਹਿ ਨਹੀਂ ਸਕਦੇ। ਅਸਲ ਵਿੱਚ ਜਿਹੜਾ ਅਗਲਾ ਮੈਚ ਹੋਣਾ ਆ ਲਾਸ ਐਂਜਲਸ ਦੇ ਖਿਲਾਫ, ਉਸ ਮੈਚ ਵਿੱਚ ਦੇਖਣਾ ਪਊਗਾ ਵੀ ਇਹ ਟੀਮ ਕਿੱਥੇ ਹੈਗੀ। ਬਿਲਕੁਲ ਜੀ, ਅਤੇ ਦਰਸ਼ਕੋ, ਸੋ ਹੁਣ ਇੱਥੇ ਮੁਕਾਬਲਾ ਕੈਲਗਰੀ ਅਤੇ ਐਡਮਿੰਟਨ ਦਾ, ਕੈਲਗਰੀ ਜਿੱਤ ਗਏ। ਅਗਲੇ ਮੁਕਾਬਲਿਆਂ ਵੱਲ ਹੁਣ ਝਾਤ ਮਾਰਦੇ ਹਾਂ। ਡਿਟਰੋਇਟ ਅਤੇ ਆਟਵਾ ਦਾ ਮੁਕਾਬਲਾ ਵੀ ਹੋਇਆ ਸੀਗਾ, ਉਸ ਗੇਮ ਦੇ ਵਿੱਚ ਕਾਫੀ ਫਸਮਾਂ ਰਿਹਾ ਸਕੋਰ, ਡਿਟਰੋਇਟ ਆਏ ਹੋਏ ਸੀ ਆਟਵਾ ਦੇ ਵਿੱਚ, ਅਤੇ ਡੇਵਿਡ ਕੈਮਰਨ ਜਿਹੜਾ ਆਟਵਾ ਦਾ ਨਵਾਂ ਕੋਚ, ਉਹ ਵੀ ਆਪਣਾ ਰਿਕਾਰਡ ਜ਼ਿਆਦਾ ਵਧੀਆ ਕਰਾਉਣਾ ਚਾਹੁੰਦਾ ਸੀ। ਪੁਰਾਣਾ ਕੋਚ ਪੌਲ ਮੈਕਲੇਨ ਉਹ ਵੀ ਬੈਠਾ ਹੋਇਆ ਸੀ ਮੁਕਾਬਲਾ ਦੇਖਣ ਵਾਸਤੇ ਆਇਆ। ਪਹਿਲੇ ਪੀਰੀਅਡ ਦੇ ਵਿੱਚ ਹਾਫਮੈਨ ਨੈੱਟ ਦੇ ਨੇੜੇ ਜਾ ਕੇ ਬਹੁਤ ਵਧੀਆ ਕੰਮ ਉਹਨੇ ਕੀਤਾ। ਹਾਂਜੀ, ਪਹਿਲੀ ਸ਼ਾਟ ਜਿਮੀ ਹਾਵਰਡ ਨੇ ਰੋਕੀ, ਰੀਬਾਊਂਡ ਸੰਭਾਲ ਨਾ ਸਕਿਆ ਅਤੇ ਮਾਈਕ ਹਾਫਮੈਨ ਐਂ ਟੱਪ ਕੇ ਰੀਬਾਊਂਡ ਉਹਨੇ ਪਾ ਦਿੱਤੀ ਨੈੱਟ ਦੇ ਵਿੱਚ। 1-0 ਜਿੱਤ ਰਹੇ ਸੀ ਆਟਵਾ, ਅਤੇ ਉਸ ਤੋਂ ਬਾਅਦ ਡਿਟਰੋਇਟ ਨੇ ਜਵਾਬ ਦਿੱਤਾ, ਜਸਟਿਨ ਐਬਡਲ ਕੇਰਰ ਉਹ ਵੀ ਐਂ ਨੈੱਟ ਦੇ ਨੇੜੇ। ਹਾਂਜੀ ਬਿਲਕੁਲ ਜੀ, ਐਂਡਰਸਨ ਲੁਕਣ ਦੀ ਕੋਸ਼ਿਸ਼ ਕਰ ਰਿਹਾ ਸੀ ਪਰ ਉਹਦੇ ਵਿੱਚ ਵੱਜ ਕੇ ਗੋਲ ਦੇ ਵਿੱਚ ਗਿਆ। ਦੇਖੋ ਨਿਕ ਕ੍ਰੋਨਵਾਲ ਕਿਵੇਂ ਇੱਥੇ ਡਿੱਗਿਆ, ਡਿਟਰੋਇਟ ਦਾ ਪਾਵਰ ਪਲੇ ਸੀ ਅਤੇ ਫਿਗਰ ਸਕੇਟਿੰਗ, ਜ਼ਿਆਦਾ ਸਮਾਂ 1 ਲੱਤ 'ਤੇ ਭਾਰ ਲੱਗਦਾ ਉਹਦਾ ਰਹਿ ਗਿਆ ਅਤੇ ਡਿੱਗਿਆ ਬੜੀ ਬੁਰੀ ਤਰ੍ਹਾਂ ਨਾਲ। ਕਲਾਰਕ ਮਕਾਰਥਰ ਪਿਛਲੀਆਂ 9-10 ਗੇਮਾਂ 'ਚ ਗੋਲ ਨਹੀਂ ਸੀ ਬਣਿਆ, ਪਰ ਇੱਥੇ ਦੇਖੋ ਮਕਾਰਥਰ ਬਹੁਤ ਵਧੀਆ ਜ਼ਬਰਦਸਤ ਸ਼ਾਟ ਇਹਦਾ ਵੱਜਿਆ ਸਲੋਟ ਦੇ ਵਿੱਚੋਂ। ਹਾਂਜੀ, ਟਰਸ ਨੇ ਫੀਡ ਕੀਤਾ ਉੱਥੇ ਡਿਕਾਈਜ਼ਰ ਦੇ ਸਟਿੱਕ ਦੇ ਲਾ ਕੇ, ਮੇਰੇ ਖਿਆਲ ਡਿਕਾਈਜ਼ਰ ਕਲੀਅਰ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਪਰ ਉਹਨੇ ਦੇਖਿਆ ਨਹੀਂ ਵੀ ਮਕਾਰਥਰ ਉਹਦੇ ਸਾਹਮਣੇ ਆ। ਮਕਾਰਥਰ ਨੇ ਇੱਕਦਮ ਸ਼ਾਟ ਮਾਰੀ ਅਤੇ ਕੀਤਾ ਗੋਲ, ਆਪਣਾ ਪਹਿਲਾ ਗੋਲ 10 ਮੈਚ ਦੇ ਵਿੱਚ, ਅਤੇ ਕਿੰਨੀ ਖੁਸ਼ੀ ਮਨਾਈ, ਸੁੱਖ ਦਾ ਸਾਹ ਲਿਆ ਅਤੇ 2-1 ਦਾ ਸਕੋਰ ਸੀ। ਚੱਲਦੇ ਹਾਂ ਤੀਜੇ ਪੀਰੀਅਡ ਦੇ ਵਿੱਚ, ਜਦੋਂ ਇੱਥੇ ਇੱਕਦਮ ਜ਼ੈਡਰਬਰਗ ਜ਼ੱਜ਼ੇ ਪੈਰ ਬਿੰਦੀ ਉਹਨੇ ਸਲੈਪ ਸ਼ਾਟ ਮਾਰ ਕੇ ਗੋਲ ਖਰੀਦ ਲਿਆ। ਹਾਂਜੀ, ਫੈਵਲ ਡੈਟਸੂਕ ਪਾਵਰ ਪਲੇ ਤੇ ਡਰਾ ਤੇ ਫਿਰ ਪਾਸ ਕਰਾਉਣ ਵਾਲ ਤੋਂ, ਤੇ ਫਿਰ ਡੈਰਨ ਹੈਲਮ ਬ੍ਰੇਕ ਹੋਏ ਤੇ ਮੌਕਾ, ਪਰ ਕ੍ਰੈਗ ਐਂਡਰਸਨ ਨੇ ਜਵਾਬ ਦੇ ਦਿੱਤਾ, ਏਅਰ ਕਾਰਲਸਨ ਦੀ ਗਲਤੀ। ਬਿਲਕੁਲ ਜੀ, ਗੋਲੀ ਨੂੰ ਬਚਾਉਣਾ ਪੈਂਦਾ ਆ ਜਦੋਂ ਡਿਫੈਂਸਮੈਨ ਗਲਤੀਆਂ ਕਰਦਾ। ਓਵਰ ਟਾਈਮ ਦੇ ਵਿੱਚ 28 ਸਕਿੰਟਾਂ ਵਾਸਤੇ ਪੱਕ ਆਪਦੇ ਕੋਲ ਰੱਖੀ ਨਾਈਕਵਿਸਟ ਨੇ ਤੇ ਮਾਰਿਆ ਸ਼ਾਟ ਤੇ ਕੀਤਾ ਗੋਲ ਸੀਗਾ ਇਹ ਗੇਮ ਦਾ ਜਿੱਤਵਾਂ ਗੋਲ, ਜਿੱਤ ਗਏ ਡਿਟਰੋਇਟ ਰੈਡ ਵਿੰਗਸ। ਸੋ ਆਟਵਾ ਵਾਸਤੇ ਇਸ ਗੇਮ ਦੇ ਵਿੱਚ ਜਿੱਤਣ ਦੇ ਕਿੰਨੇ ਮੌਕੇ ਸੀ ਪਰ ਪਤਾ ਨਹੀਂ ਕਿਵੇਂ ਉਹ ਮੌਕੇ ਸਾਰੇ ਗਵਾ ਦੇ। ਭੁਪਿੰਦਰ ਜੀ, ਕੀ ਵਿਚਾਰ ਨੇ ਇਸ ਗੇਮ ਬਾਰੇ? ਅਸਲ ਵਿੱਚ ਡਿਟਰੋਇਟ ਥੱਲੇ ਹੈਗੇ ਸੀ, ਆਟਵਾ ਨੇ ਪੂਰਾ ਕੰਟਰੋਲ ਕੀਤਾ ਸੀ, ਪਹਿਲੇ ਅੱਧਾ ਮੈਚ ਉਹਨਾਂ ਨੇ ਉਹਨਾਂ ਦੇ ਹੱਥ ਦੇ ਵਿੱਚ ਸੀ, ਲੀਡ ਵੀ ਫੜ ਲਈ ਸੀ, ਤੀਜੇ ਪੀਰੀਅਡ ਦੇ ਵਿੱਚ ਜਾ ਕੇ ਥੋੜ੍ਹੇ ਜਿਹੇ ਢਿੱਲੇ ਪੈ ਗਏ ਤਾਂ ਜਿਹੜੀ ਡਿਟਰੋਇਟ ਦੀ ਟੀਮ ਹੈਗੀ ਹੈ ਕਾਫੀ ਵਧੀਆ ਹੈਗੀ। ਜ਼ੈਡਰਬਰਗ ਨੇ ਕਰ ਦਿੱਤਾ ਗੋਲ, ਉਹਨਾਂ ਦਾ ਕੈਪਟਨ ਨਾਈਕਵਿਸਟ ਨੇ ਦਿਖਾਤਾ ਆਪਣਾ ਸਕਿੱਲ, 3-4 ਖਿਡਾਰੀ ਉਹਦੇ ਤੋਂ ਪੱਕ ਨਹੀਂ ਖੋਇਆ ਤਾਂ ਉਹਨੇ ਕਰਤਾ ਗੋਲ ਜੀ। ਹਰਪ੍ਰੀਤ ਜੀ, ਜੇ ਤੁਸੀਂ ਆਟਵਾ ਦੇ ਕੋਚ ਹੋ ਤਾਂ ਕਾਰਲਸਨ ਦਾ ਸਮਾਂ ਘਟਾਉਣਾ ਚਾਹੀਦਾ ਜਾਂ ਕੀ ਕਰੋ ਤੁਸੀਂ? ਬਿਲਕੁਲ, ਉਹਨੂੰ ਬਹੁਤ ਹੀ ਜ਼ਿਆਦਾ ਪਲੇ ਕਰਦੇ ਨੇ, ਖਾਸ ਕਰਕੇ ਜਿਹੜਾ ਪਾਵਰ ਪਲੇਅਰ, ਕੋਈ ਵੀ ਖਿਡਾਰੀ ਹੈਗਾ ਭਾਵੇਂ ਮੈਰੀਅਲ ਲੈਮਿਊਜ਼ ਜਾਂ ਵੇਨ ਗ੍ਰੈਸਕੀ, ਉਹਨੂੰ ਪੂਰੇ 2 ਮਿੰਟ ਨਹੀਂ ਦੇਣੇ ਚਾਹੀਦੇ ਕਿਉਂਕਿ ਜਦੋਂ 1 ਮਿੰਟ ਲੰਘ ਜਾਂਦਾ ਤੁਹਾਡੀ ਜਿਹੜੀ ਐਨਰਜੀ ਆ ਉਹ ਉਸ ਤਰ੍ਹਾਂ ਨਹੀਂ ਰਹਿੰਦੀ ਅਤੇ ਜਿਹੜੀ ਦਿਮਾਗ ਦੀ ਵੀ ਹੈਗੀ ਆ ਤੁਸੀਂ ਡਿਸੀਜਨ ਪੋਰ ਬਣਾ ਲੈਂਦੇ ਹੋ। ਅਤੇ ਇਹ ਵੀ ਆਪਾਂ ਦੇਖਿਆ ਅਖੀਰ 'ਤੇ ਜਦੋਂ ਐਂਡ 'ਤੇ ਆਉਂਦਾ ਪਾਵਰ ਪਲੇ ਇਹਨੇ ਗਿਵ ਅਵੇ 2-3 ਬਣਾਏ ਇੱਦਾਂ, ਅਤੇ ਸ਼ੋਰਟ ਐਂਡ ਚਾਂਸ ਸੀਗੇ ਡਿਟਰੋਇਟ ਵਾਸਤੇ। ਕਾਰਲਸਨ ਬਾਰੇ ਕਈ ਮਟੀਰੀਅਲ ਮਿਲ ਸਕਦਾ ਅੱਜ ਦੀ ਗੇਮ ਦੇ ਵਿੱਚ, ਜਿੰਨੇ ਉਹਨੇ ਗਿਵ ਅਵੇ ਕੀਤੇ, ਟਰਨ ਓਵਰ ਕੀਤੇ। ਅਤੇ ਚੱਲਦੇ ਹਾਂ ਵਿਨਪੈਗ ਜੈਟਸ ਅਤੇ ਮਿਨਸੋਟਾ ਵਾਇਲਡ ਦੇ ਮੁਕਾਬਲੇ ਦੇ ਵਿੱਚ, ਜਿੱਥੇ ਵਿਨਪੈਗ ਕਾਫੀ ਚੜ੍ਹਤ ਦੇ ਵਿੱਚ ਹਨ। ਅਤੇ ਪਹਿਲਾਂ ਦੇਖੋ ਕਿੰਨੇ ਰਿਲੈਕਸ ਇੱਥੇ ਰਿਲੈਕਸਿੰਗ ਕਰ ਰਹੇ ਸੀ, ਪਿੰਗ ਪੌਂਗ ਖੇਡਦੇ ਵਿਨਪੈਗ ਜੈਟਸ ਖੁਸ਼ ਨੇ ਕਿਉਂਕਿ ਇੰਨੀਆਂ ਜਿੱਤਾਂ ਪ੍ਰਾਪਤ ਕਰੀ ਜਾ ਰਹੇ ਨੇ। ਦੇਖੋ ਬਫਲਨ ਦਾ ਧੱਕਾ ਇੱਥੇ ਨੀਡਰ ਰਾਈਡਰ 'ਤੇ। ਹਾਂਜੀ ਬਿਲਕੁਲ, ਜਸਟਿਨ ਬਫਲਨ ਕਹਿੰਦਾ ਸਤਿ ਸ਼੍ਰੀ ਅਕਾਲ ਜੀ, ਆ ਜਾਓ। ਅਤੇ ਹੁਣ ਪਹਿਲੇ ਪੀਰੀਅਡ ਦੇ ਵਿੱਚ ਹੀ ਹਾਂ ਜਦੋਂ ਗੋਲ ਬਣਾਇਆ ਗ੍ਰੈਂਡਲਿਨ ਨੇ, ਅਤੇ 1-0 ਵਾਇਲਡ। ਹਾਂਜੀ, ਗ੍ਰੈਂਡਲਿਨ ਵਧੀਆ ਸ਼ਾਟ ਸੀ, ਵਧੀਆ ਮੂਵ ਹੱਥ 'ਚ ਸੋਚ ਰਿਹਾ ਸੀ ਵੀ ਉਹਨੇ ਪਰਲੇ ਪਾਸੇ ਜਾਣਾ ਪਰ ਨਹੀਂ ਗਿਆ। ਅਤੇ ਦੂਜੇ ਪੀਰੀਅਡ ਦੇ ਵਿੱਚ ਫਿਰ ਜਾਗ ਪਏ ਵਿਨਪੈਗ, ਲਿਰਲ ਨੇ ਫਸਾਤੀ ਪੱਕ, ਲੱਤਾਂ ਬਚਾ ਲਿਓ, 1-1 ਬਰਾਬਰ।
ਹਾਂ ਜੀ ਲਿਟਲ ਨੇ ਛੋਟੀ ਜੀ ਪੱਕ ਭੇਜੀ ਨੈਟ ਵੱਲ ਤੇ ਗੋਲ ਕਰ ਦਿੱਤਾ ਕਰੀ ਨੂੰ ਰੋਕਣਾ ਚਾਹੀਦਾ ਸੀ ਅਸਲ ਤੀਜੇ ਪੀਰੀਅਡ ਦੇ ਵਿੱਚ ਇੱਥੇ ਐਵੈਂਡਰ ਕੇਨ ਸ਼ਾਟ ਪਰ ਰੀਬਾਉਂਡ ਤੇ ਲਾਉਰੀ 2-1 ਵਿਨਪੈਗ ਹਾਂ ਜੀ ਇੱਕ ਸਮੇਂ ਡੇਵ ਲਾਉਰੀ ਉਹਦਾ ਪਤਾ ਜੀ ਖੇਡਦੇ ਹੁੰਦੇ ਸੀ ਕੈਲਗਰੀ ਦੇ ਵਿੱਚ ਉਹਨੇ ਪੁੱਤ ਨੇ ਕਰ ਦਿੱਤਾ ਗੋਲ ਤੇ ਜਸਟਿਨ ਪਾਮਨਵੈਲ ਸਲੈਪ ਸ਼ਾਟ ਤੇ ਗੋਲ ਤੰਗ ਦਿੱਤੀ ਪੱਕ ਬਰਾਬਰ ਕਰ ਦਿੱਤਾ ਸਕੋਰ ਹਾਂ ਜੀ ਗਿਣਤੀ ਵੱਧ ਗਈ ਜੀ ਪਾਮਨਵੈਲ ਦੇ ਵਿੱਚ ਹਾਂ ਜੀ ਬਿਲਕੁਲ ਕਿਆ ਪਿੰਡ ਹੈ ਪਾਮਨਵੈਲ ਤੇ ਫਿਰ ਉਸ ਤੋਂ ਬਾਅਦ ਬਫਲਨ ਦਾ ਪਾਸ ਗਿਆ ਵੀਲਰ ਨੂੰ ਤੇ ਪਹੀਆਂ ਦੇ ਨਾਲ ਹੀ ਗੋਲ ਕਰ ਦਿੱਤਾ ਤੇ ਉਹ ਵੀ ਸ਼ੋਰਟ ਹੈਂਡਡ ਗੋਲ 3-2 ਵਿਨਪੈਗ ਅੱਗੇ ਪਰ ਨਾਲ ਦੀ ਨਾਲ ਤੀਜੇ ਪੀਰੀਅਡ ਦੇ ਵਿੱਚ ਫਿਰ ਦੁਬਾਰਾ ਬਰਾਬਰ ਕਰ ਦਿੱਤਾ ਸਕੋਰ ਮਿਨੇਸੋਟਾ ਨੇ ਹਾਂਜੀ ਬਿਲਕੁਲ ਜੀ ਪਿੱਛੋਂ ਸ਼ਾਟ ਬਫਲਨ ਦੇ ਸਕੇਟ ਦੇ ਵਿੱਚ ਵੱਜ ਕੇ ਤਾਂ ਗੋਲਾਂ ਦੇ ਵਿੱਚ ਗਿਆ ਹਚਿਨਸਨ ਨੂੰ ਕੋਈ ਮੌਕਾ ਸੀ ਨਹੀਂ ਸੀ ਰੋਕਣ ਦਾ ਤੇ ਓਵਰ ਟਾਈਮ ਦੇ ਵਿੱਚ ਦੇਖੋ ਕਿਸ ਤਰ੍ਹਾਂ ਬਹੁਤ ਅਜੀਬ ਗੋਲ ਹੋਇਆ ਐਂਡਰੂ ਲੈਥ ਦੀ ਸ਼ਾਟ ਨੈਟ ਦੇ ਪਿੱਛੋਂ ਗੋਲ ਹੀ ਕਰੀ ਦੇ ਵਿੱਚ ਵੱਜ ਕੇ ਗੋਲ ਦੀ ਵੀ ਕੜੀ ਬਣਾ ਦਿੱਤੀ ਹਾਂਜੀ ਪਿੱਛੇ ਪੱਕ ਧੌਣ ਦੇ ਲੱਗ ਗਏ ਨੈਟ ਦੇ ਵਿੱਚ ਪਿੱਛੇ ਨੈਟ ਖਿੰਡਦਾ ਤੇ ਵਿਨਪੈਗ ਜੈਟਸ ਜਿੱਤ ਗਏ ਓਵਰ ਟਾਈਮ ਦੇ ਵਿੱਚ 4-3 ਸਕੋਰ ਤੇ ਸੋ ਇਹ ਹੁਣ ਸੋਚਣ ਵਾਲੀ ਗੱਲ ਹੈ ਕਿ ਪਾਲ ਮੋਰੀਸ ਜੋ ਕੋਚ ਜਦੋਂ ਦਾ ਵਿਨਪੈਗ 'ਚ ਆਇਆ ਕਾਫੀ ਕਾਮਯਾਬੀ ਮਿਲ ਰਹੀ ਹੈ ਮੈਨੂੰ ਲੱਗਦਾ ਉਹਦਾ ਕਾਫੀ ਸਤਿਕਾਰ ਵੱਧ ਗਿਆ ਕੋਚਿੰਗ ਦੀ ਦੁਨੀਆ 'ਚ ਕੀ ਵਿਚਾਰ ਹਨ ਹਾਂਜੀ ਬਿਲਕੁਲ ਟੀਮ ਪੂਰੀ ਗਰਮ ਹੈ ਇਸ ਵੇਲੇ ਸਿਰਫ ਇੱਕ ਗੇਮ ਹਾਰੇ ਨੇ ਰੈਗੂਲੇਸ਼ਨ ਦੇ ਵਿੱਚ ਪਿਛਲੇ 10-11 ਮੈਚ ਦੇ ਵਿੱਚ ਭੁਪਿੰਦਰ ਜੀ ਵਿਨਪੈਗ ਲੱਗਦਾ ਪਲੇਆਫ 'ਚ ਸ਼ਾਇਦ ਆ ਸਕਦੇ ਹਨ ਬਿਲਕੁਲ ਪਹੁੰਚ ਸਕਦੇ ਆ ਜਿਸ ਤਰੀਕੇ ਦੇ ਨਾਲ ਖੇਡਦੇ 4 ਡਿਫੈਂਸਮੈਨ ਇਹਨਾਂ ਦੇ ਲਾਈਨ ਵਿੱਚ ਨਹੀਂ ਹੈਗੇ ਭਾਵੇਂ ਉਹਨਾਂ ਦੇ ਸੱਟਾ ਲੱਗਿਆ ਹਾਲੇ ਵੀ ਵਧੀਆ ਖੇਡ ਰਿਹਾ ਤਾਂ ਰੋਡ ਦੇ ਵਿੱਚ ਰੋਡ 'ਤੇ ਇਹਨਾਂ ਦਾ ਰੈਕਡ ਬਹੁਤ ਵਧੀਆ 11 ਜਿੱਤੇ ਆ 4 ਹਾਰੇ ਰੈਗੂਲੇਸ਼ਨ ਦੇ ਵਿੱਚ 4 ਓਵਰ ਟਾਈਮ ਵਿੱਚ ਜੇ ਤੁਸੀਂ ਇੱਦਾਂ ਰੋਡ 'ਤੇ ਖੇਡਦੇ ਆ ਤਾਂ ਵਧੀਆ ਨਤੀਜੇ ਨਿਕਲਣਗੇ ਵਿਨਪੈਗ ਅਤੇ ਫਿਰ ਨਾਲ ਲਾ ਲਓ ਆਟਵਾ ਐਡਮਿੰਟਨ ਕੈਲਗਰੀ ਉਹ 4 ਸ਼ਹਿਰ ਤਾਂ ਅੱਜ ਮੁਕਾਬਲਿਆਂ ਦੇ ਵਿੱਚ ਉਹਨਾਂ ਨੇ ਹਿੱਸਾ ਲਿਆ ਹੁਣ ਗੱਲਬਾਤ ਕਰਦੇ ਹਾਂ ਟੋਰਾਂਟੋ ਮੇਪਲੀਸ ਜੋ ਅੱਜ ਭਾਵੇਂ ਖੇਡੇ ਨਹੀਂ ਸੀ ਪਰ ਕਾਫੀ ਔਖਾ ਸਮਾਂ ਉਹਨਾਂ ਦਾ ਆ ਰਿਹਾ ਹੈ ਜੀ ਇਸ ਸੀਜ਼ਨ ਦੇ ਵਿੱਚ ਆਪਾਂ ਗੱਲ ਕਰ ਰਹੇ ਸੀ ਆਪਸ ਵਿੱਚ ਵੀ ਕਿ ਘਰੇ ਉਹਨਾਂ ਨੇ ਸਮਕਾ ਜ਼ਿਆਦਾ ਗੇਮਾਂ ਖੇਡੀਆਂ ਹਾਂਜੀ ਬਿਲਕੁਲ ਜੀ ਤਾਂ ਸ਼ਿਕਾਗੋ ਜਾ ਕੇ ਤਾਂ ਪਿਛਲੇ ਐਤਵਾਰ ਤਾਂ ਚੰਗੀ ਤਰ੍ਹਾਂ ਹਾਰੇ ਸੀ ਸ਼ਿਕਾਗੋ ਨੇ ਤਾਂ ਹਰਾ ਦਿੱਤਾ ਸੀ 4-0 ਦੇ ਸਕੋਰ ਦੇ ਨਾਲ ਪਰ ਵਧੀਆ ਗੱਲ ਇਹ ਸੀ ਕਿ ਡੈਲਸ ਦੇ ਜਾ ਕੇ ਇਹ ਜਿੱਤ ਗਏ ਸੀ 4-0 ਦੇ ਸਕੋਰ ਦੇ ਨਾਲ ਸੋ ਇਹ ਜਿਹੜਾ ਲੰਬਾ ਰੋਡ ਟ੍ਰਿਪ ਚੱਲ ਰਿਹਾ ਕਿਉਂਕਿ ਵਰਲਡ ਜੂਨੀਅਰ ਹਾਕੀ ਚੈਂਪੀਅਨਸ਼ਿਪ ਚੱਲ ਰਿਹਾ ਟੋਰਾਂਟੋ ਦੇ ਵਿੱਚ ਟੋਰਾਂਟੋ ਲਈ ਬਹੁਤ ਮਹੱਤਵਪੂਰਨ ਸਮਾਂ ਹੈਗਾ ਆ ਇਹ ਅਗਲੇ 7 ਦਿਨਾਂ ਦੇ ਵਿੱਚ 5 ਮੈਚ ਇਹਨਾਂ ਨੇ ਖੇਡਣੇ ਹੈਗੇ ਆ ਸੋ ਕਾਫੀ ਔਖਾ ਸਕੈਜੂਲ ਆ ਤਾਂ ਦੇਖਣ ਵਾਲੀ ਗੱਲ ਹੋਵੇ ਕਿ ਪੀ ਰੋਡ 'ਤੇ ਇਹਨਾਂ ਦਾ ਪ੍ਰਦਰਸ਼ਨ ਕਿੱਦਾਂ ਰਹਿੰਦਾ ਆ ਕਿਉਂਕਿ ਆਪਣੇ ਘਰ ਦੇ ਵਿੱਚ ਤਾਂ ਦੇਖ ਰਿਹਾ ਵੀ ਕਿੰਨੇ ਮੈਚ ਕਿੰਨੇ ਵਧੀਆ ਖੇਡੇ ਆ ਪਰ ਰੋਡ 'ਤੇ ਕਿੱਦਾਂ ਖੇਡਣਗੇ ਇਹ ਦੇਖਣ ਵਾਲੀ ਗੱਲ ਹੋਵੇ ਸ਼ਾਇਦ ਹਰਪ੍ਰੀਤ ਜੀ ਸਭ ਤੋਂ ਜ਼ਿਆਦਾ ਮਹੱਤਵਪੂਰਨ ਸਮਾਂ ਆ ਗਿਆ ਹੋਵੇ ਟੋਰਾਂਟੋ ਵਾਸਤੇ ਇਸ ਸੀਜ਼ਨ ਕਿਉਂਕਿ ਪਿੱਛੇ ਜੇ ਵੀ ਪਿਛਲੇ ਸਾਲਾਂ 'ਚ ਪਲੇਆਫ ਸਥਿਤੀ ਦੇ ਵਿੱਚ ਰਹੇ ਅਤੇ ਫਿਰ 8 ਗੇਮਾਂ ਲਗਾਤਾਰ ਹਾਰ ਕੇ ਕਹਾਣੀ ਪਲੇਆਫ ਦੀ ਖਤਮ ਹੋ ਗਈ ਹੁਣ 14 ਦਿਨਾਂ 'ਚ 7 ਗੇਮਾਂ ਟੋਰਾਂਟੋ ਤੋਂ ਬਾਹਰ ਖੇਡ ਰਹੇ ਨੇ ਕੀ ਵਿਚਾਰ ਹਨ ਹਾਂਜੀ ਇਹਨਾਂ ਦਾ ਸਕੈਜੂਲ ਬਹੁਤ ਹੀ ਸਖਤ ਹੈ ਇਸ ਵੇਲੇ ਬੈਕ ਟੂ ਬੈਕ ਵੀ ਬਹੁਤ ਜ਼ਿਆਦਾ ਗੇਮ ਖੇਡਣਗੇ 2 ਬੈਕ ਟੂ ਬੈਕ ਹੈਗੇ ਨੇ ਮੰਡੇ ਟਿਊਜ਼ਡੇ ਖੇਡਣਗੇ ਅਤੇ ਫਰਾਈਡੇ ਸੈਟਰਡੇ ਸੋ ਤੁਹਾਨੂੰ ਪਤਾ ਹੀ ਹੈ ਜਦੋਂ ਬੈਕ ਟੂ ਬੈਕ ਖੇਡਦੇ ਹਾਂ ਮੁਸ਼ਕਲ ਹੀ ਹੁੰਦਾ 2 ਗੇਮਾਂ ਲਗਾਤਾਰ ਜਿੱਤਣ ਸੋ ਕਾਫੀ ਮਹੱਤਵਪੂਰਨ ਹੈਗਾ ਇਹਨਾਂ ਦੇ ਜਿਹੜੇ ਗਾਹਾਂ ਲਈ 18 ਮੈਚ ਹੋਣਗੇ ਖਾਸ ਕਰਕੇ ਸਿਰਫ 4 ਆਪਣੇ ਘਰ ACC ਸੈਂਟਰ 'ਚ ਨੇ ਮਾਂਟਰੀਅਲ ਕੈਨੇਡੀਅਨਸ ਬਾਰੇ ਜੇ ਗੱਲਬਾਤ ਕਰੀਏ ਇਹ ਟੀਮ ਉਤਰਾਅ ਚੜ੍ਹਾਅ ਕਾਫੀ ਵੱਖਰੇ ਆ ਨੇ ਕਈ ਵਾਰੀ ਜ਼ਿਆਦਾ ਲਗਾਤਾਰ ਜਿੱਤ ਜਾਂਦੇ ਕਈ ਵਾਰੀ ਜ਼ਿਆਦਾ ਲਗਾਤਾਰ ਹਾਰ ਜਾਂਦੇ ਪਰ ਬਿਲਕੁਲ ਇਹ ਤਾਂ ਗੱਲ ਜ਼ਰੂਰ ਹੈਗੀ ਆ ਪਹਿਲੇ 7 ਮੈਚਾਂ ਦੇ ਵਿੱਚੋਂ 6 ਹਾਰੇ ਸੀ ਪਏ ਘਰ ਆ ਕੇ 5 ਮੈਚ ਜਿੱਤੇ 6 ਦੇ ਵਿੱਚੋਂ ਸੋ ਕਾਫੀ ਵੱਡਾ ਜਿੱਤ ਇਹਨਾਂ ਨੇ ਪ੍ਰਾਪਤ ਕੀਤਾ ਸੀ ਨਿਊਯਾਰਕ ਆਈਲੈਂਡਰਸ ਦੇ ਵਿਰੁੱਧ ਜਿਹੜੇ ਕਿ ਬਹੁਤ ਹੀ ਵਧੀਆ ਟੀਮ ਹੈਗੀ ਆ ਤਾਂ ਹੁਣ ਦੇਖਣ ਵਾਲੀ ਗੱਲ ਹੋਵੇ ਕਿ ਮੋਂਟਰੀਅਲ ਕੈਨੇਡੀਅਨਸ ਨੇ ਅਗਲੇ 4 ਮੈਚ ਉਹਨਾਂ ਨੇ ਆਪਣੇ ਸ਼ਹਿਰ ਤੋਂ ਬਾਹਰ ਖੇਡਣੇ ਹੈਗੇ ਆ ਤਾਂ ਉਸ ਰੋਡ ਟ੍ਰਿਪ ਦਾ ਅੰਤ ਵੀ ਹੋਣਾ ਹੈਗਾ ਆ ਜਾ ਕੇ ਪਿਟਸਬਰਗ ਦੇ ਵਿੱਚ ਸੋ ਕਾਫੀ ਲੰਬੇ ਸਮੇਂ ਲਈ ਦੇਖਣ ਵਾਲੀ ਗੱਲ ਹੋਵੇ ਕਿ ਇਹ ਜਿਹੜਾ ਰੋਡ ਟ੍ਰਿਪ ਆ ਇਹ ਇਸ ਟੀਮ ਦੇ ਲਈ ਕਿੱਦਾਂ ਰਹੇਗਾ ਕਾਫੀ ਕੈਨੇਡੀਅਨ ਸ਼ਹਿਰ ਆਪਣੇ ਸ਼ਹਿਰ ਤੋਂ ਬਾਹਰ ਖੇਡ ਰਿਹਾ ਇਹ ਮੁਕਾਬਲੇ ਇਹ ਹੈਰਾਨੀ ਵਾਲੀ ਗੱਲ ਵੀ ਇਹ ਹੈਗੀ ਆ ਪਰ ਅਸਲ ਦੇ ਵਿੱਚ ਦੇਖਦੇ ਹਾਂ ਆਪੇ ਮੋਂਟਰੀਅਲ ਦਾ ਕੀ ਬਣਦਾ ਆ ਹੁਣ ਲੱਗਦਾ ਵੀ ਹਜੇ ਕੈਨੇਡੀਅਨ ਦੇ ਸ਼ਹਿਰਾਂ ਸਾਰੀਆਂ ਟੀਮਾਂ ਨਾਲੋਂ ਸਭ ਤੋਂ ਤਕੜੀ ਟੀਮ ਹੈ ਹਾਲੇ ਵੀ ਬਿਲਕੁਲ ਜੀ ਬਿਲਕੁਲ ਸਟੈਂਡਿੰਗਸ ਮੁਤਾਬਕ ਕਾਫੀ ਮੋਂਟਰੀਅਲ ਦਾ ਨਾਂ ਉੱਚਾ ਚੱਲ ਰਿਹਾ ਟੈਂਪਾ ਬੇ ਦੇ ਨਾਲ ਅਟਲਾਂਟਿਕ ਡਿਵੀਜ਼ਨ ਦੇ ਵਿੱਚ ਬਰਾਬਰ ਹੀ ਨੇ ਤਕਰੀਬਨ ਅਤੇ ਵੈਨਕੂਵਰ ਕਨਕਸ ਬਾਰੇ ਵੀ ਜੇ ਗੱਲਬਾਤ ਕਰੀਏ ਉਹ ਵੀ ਕਾਫੀ ਗੇਮਾਂ ਲਗਾਤਾਰ ਹਾਰ ਗਏ ਸੀ ਪਰ ਫਿਰ ਮੇਰਾ ਖਿਆਲ 1-2 ਜਿੱਤ ਗਏ ਹਾਂਜੀ ਬਿਲਕੁਲ 5 ਗੇਮਾਂ ਲਗਾਤਾਰ ਹਾਰ ਗਏ ਪਰ ਓਵਰ ਟਾਈਮ ਜਿਹੜੀ ਜਿੱਤ ਸੀਗੀ ਪਿਛਲੀ ਗੇਮ ਕੈਲਗਰੀ ਵਿੱਚ ਬਹੁਤ ਹੀ ਵੱਡੀ ਅਤੇ ਜਿਹੜਾ ਗੇਮ ਏਰੀਜ਼ੋਨਾ ਦੇ ਖਿਲਾਫ ਹੋਇਆ ਬਹੁਤ ਹੀ ਵੱਡੀ ਜਿੱਤ ਸੀਗੀ ਵੱਡੇ ਸਕੋਰ 'ਤੇ ਜਿੱਤੇ
7-1 ਸੀਗਾ ਸਕੋਰ ਸੋ ਜਿਹੜੇ ਜ਼ਿਆਦਾ ਜਿਹੜੇ ਇਹਨਾਂ ਦੇ ਖਿਡਾਰੀ ਸਲੰਪ ਕਰ ਰਹੇ ਸੀਗੇ ਉਹ ਸਕੋਰ ਸ਼ੀਟ ਤੇ ਸ਼ਾਮਲ ਸੀਗੇ ਉਦੋਂ ਪਰ ਵੱਡਾ ਟੈਸਟ ਆ ਰਿਹਾ ਕਿਉਂਕਿ ਜਿਹੜੀਆਂ ਕੈਲੀਫੋਰਨੀਆ ਟੀਮਾਂ ਨੇ ਐਨਹਾਈਮ ਸੈਨ ਹੋਜ਼ੇ ਲਾਸ ਐਂਜਲਸ ਉਹਨਾਂ ਨਾਲ ਦੁਬਾਰਾ ਟੱਕਰ ਹੋਣਗੀਆਂ ਸੋ ਵੈਨਕੂਵਰ ਬਾਰੇ ਜੇ ਥੋੜਾ ਜਿਹਾ ਹੋਰ ਡੂੰਘਾਈ ਦੇ ਵਿੱਚ ਜਾ ਕੇ ਗੱਲਬਾਤ ਕਰੀਏ ਇਹ ਵੀ ਬਹੁਤ ਵੱਡਾ ਇਮਤਿਹਾਨ ਜਿਵੇਂ ਤੁਸੀਂ ਦੱਸ ਕੇ ਹਟੇ ਕੈਲੀਫੋਰਨੀਆ ਦੇ ਵਿੱਚ ਪਰ ਅੱਗੇ ਵੀ ਜਾ ਕੇ ਉੱਥੇ ਖੇਡੇ ਸੀ ਥੋੜ੍ਹੀ ਬਹੁਤੀ ਕਾਮਯਾਬੀ ਮਿਲੀ ਵੀ ਸੀ ਕੀ ਲੱਗਦਾ ਹਾਂਜੀ ਬਿਲਕੁਲ ਜੀ ਪਿਛਲੀ ਵਾਰੀ ਜਦੋਂ ਐਨਹਾਈਮ ਦੇ ਵਿੱਚ ਗਏ ਸੀ ਉਹ ਮੈਚ ਜਿੱਤ ਗਏ ਸੀ ਕੱਲ੍ਹ ਵੀ ਇਹਨਾਂ ਨੇ ਮੈਚ ਐਨਹਾਈਮ ਦੇ ਵਿਰੁੱਧ ਖੇਡਣਾ ਦੇਖਣ ਵਾਲੀ ਗੱਲ ਹੋਵੇਗੀ ਐਨਹਾਈਮ ਦੀ ਟੀਮ ਸਭ ਤੋਂ ਗਰਮ ਹੈਗੀ ਆ ਪੂਰੇ ਨੈਸ਼ਨਲ ਹਾਕੀ ਲੀਗ ਦੇ ਵਿੱਚ ਸੈਨੋਜ਼ੇ ਵੀ ਹੁਣ ਵਧੀਆ ਖੇਡਣ ਲੱਗ ਪਿਆ ਲਾਸ ਐਂਜਲਸ ਇੱਥੇ ਆਪਣੇ ਘਰ ਆ ਕੇ ਨਿਊ ਈਅਰਸ ਡੇ ਉੱਥੇ ਰੋਜਰਸ ਅਰੀਨਾ ਦੇ ਵਿੱਚ ਮੁਕਾਬਲਾ ਕਰਨਗੇ ਸੋ ਦੇਖਣ ਵਾਲੀ ਗੱਲ ਹੋਵੇਗੀ ਕਿ ਕਨਕਸ ਕਿਸ ਤਰੀਕੇ ਦੇ ਨਾਲ ਹੈਂਡਲ ਕਰਦੇ ਆ ਜਦੋਂ ਵੀ ਕੈਲੀਫੋਰਨੀਆ ਟੀਮਸ ਦੇ ਵਿਰੁੱਧ ਖੇਡਦੇ ਆ ਆਮ ਤੌਰ 'ਤੇ ਵਧੀਆ ਨਹੀਂ ਖੇਡਦੇ ਦੇਖਣ ਵਾਲੀ ਗੱਲ ਹੋਵੇਗੀ ਕਿ ਇਸ ਵਾਰੀ ਇਹਨਾਂ ਦਾ ਕੀ ਬਣੇਗਾ ਸੋ ਦਰਸ਼ਕੋ ਸਾਰਿਆਂ ਦਾ ਧੰਨਵਾਦ ਕੀਮਤੀ ਸਮਾਂ ਤੁਸੀਂ ਕੱਢਿਆ ਪਰ ਨਾਲ ਦੀ ਨਾਲ ਯਾਦ ਕਰਾਈਏ ਕਿ ਅਗਲੇ ਹਫ਼ਤੇ ਟੋਰਾਂਟੋ ਅਤੇ ਵਿਨਪੈਗ ਦਾ ਮੁਕਾਬਲਾ ਬੜਾ ਵਧੀਆ ਹੋਣਾ ਕਿਉਂਕਿ ਵਿਨਪੈਗ ਜਿਵੇਂ ਆਪਾਂ ਅੱਗੇ ਜ਼ਿਕਰ ਕਰਕੇ ਹਟੇ ਹਾਂ ਬਹੁਤ ਤਕੜੀ ਟੀਮ ਬਣ ਰਹੀ ਹੈ ਟੋਰਾਂਟੋ ਵੀ ਪਹਿਲਾਂ ਹੀ ਤਕੜੇ ਅਤੇ ਡਿਟਰੋਇਟ ਅਤੇ ਵੈਨਕੂਵਰ ਦਾ ਮੁਕਾਬਲਾ ਹਮੇਸ਼ਾ ਦਿਲਚਸਪ ਹੁੰਦਾ ਸਵੀਡਨ ਦੇ ਇੰਨੇ ਖਿਡਾਰੀ ਇਕੱਠੇ ਹੁੰਦੇ ਆ ਜਦੋਂ ਇਹਨਾਂ ਦੇ ਆਪਸ ਵਿੱਚ ਮੁਕਾਬਲਾ ਹੋਵੇ ਹੁੰਦੇ ਹਨ ਅਤੇ ਉਹ ਵੀ 2015 ਦੇ ਵਿੱਚ ਮੁਕਾਬਲੇ ਖੇਡੇ ਜਾਣਗੇ ਕਿਉਂਕਿ ਅਗਲੇ ਹਫ਼ਤੇ ਤੱਕ ਸਾਲ ਬਦਲ ਜਾਣਾ ਸੋ ਆਉਣ ਵਾਲੇ ਨਵੇਂ ਸਾਲਾਂ ਦੀਆਂ ਬਹੁਤ ਬਹੁਤ ਮੁਬਾਰਕਾਂ ਵਧਾਈਆਂ ਹੋਣ ਤੁਹਾਨੂੰ ਭੁਪਿੰਦਰ ਸਿੰਘ ਹੁੰਦਲ ਅਤੇ ਹਰਪ੍ਰੀਤ ਪੰਧੇਰ ਅਤੇ ਮੈਂ ਹੋਸਟ ਤੁਹਾਡਾ ਹਰਨਰਾਇਣ ਸਿੰਘ ਸਾਡੇ ਵੱਲੋਂ ਬਹੁਤ ਬਹੁਤ ਆਪ ਜੀ ਦਾ ਧੰਨਵਾਦ ਓਮਨੀ ਟੀ ਵੀ 'ਤੇ ਤੁਸੀਂ ਦੇਖ ਰਹੇ ਸੀ ਸ਼ੈਵਰਲੇ ਵੱਲੋਂ ਜੋ ਪੇਸ਼ ਕੀਤੀ ਜਾ ਰਹੀ ਹੈ ਜੀ ਹਾਕੀ ਨਾਈਟ ਇਨ ਕੈਨੇਡਾ ਪੰਜਾਬੀ ਵਿੱਚ